अजीज नौजवान साथियों,
सबके एहतराम, मेरी माओ और बहनों, गुज़श्ता चुने के ऐलान के मुताबिक अज के जुमे के इस बहुत सख्त वक्त के अंदर इत्तेफाकी तारीखी एक नुक्ता है कि अज रजब उल मुरज्जब 1435 हिजरी की भी 2 तारीख है और मई 2014 की भी अज 2 तारीख है। कमरी शमसी दोनों तारीखों का इस महीने की 30 तारीख तक इत्तेफाक रहेगा। फिर मई चूंकि 31 दिन का होगा और रजब उल मुरज्जब गालिबन 30 दिन का होगा, उस तो बाद 1 दिन का फर्क शुरू हो जाएगा। आज के इस मुख्तसर वक्त वली बनन का तरीका समझ लो, अल्लाह की रजा हासिल करने का तरीका समझ लो, अल्लाह के नाल ताल्लुक कायम करने का तरीका समझ लो। कोई भी नाम दे दिता जाए, मकसद इको ही है। इनू निस्बत खास भी किया जाता है, इनू मकाम आला भी किया जाता है, इनू अल्लाह का कुर्ब भी किया जाता है। अलामा मुहम्मद इकबाल मरहूम दे 2 शेर अर्ज किए, हर लहजा है मुमिन की नहीं आम नहीं शान। कहते मुमिन तरक्की ते रवां दवां रहता है, मुमिन का मकाम जामिद नहीं, ये तरक्की करता है। अज होर कल होर परसों होर तरक्की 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 तरक्की। गुफ्तार में किरदार में अल्लाह की बुरहान, जेड़ा मुमिन हुंदा है एदी गुफ्तार भी किरदार भी अल्लाह की दलील बनते हैं। किवें बनते हैं कि मुमिन सच बोल के सूली चढ़ जाता है, सच बोल के बहुत बड़ी कुर्बानी दे देता है। ओ लफज जो जुबान चो कटिया ते ओदी बुनियाद ते ओ कुर्बान हो गया, ए ओदे किरदार ते गुफ्तार की दलील बन गई कि जो चाहता सी, जो समझता सी, जो कहता सी, इनू हक समझ के कहना। एदा किरदार भी गुफ्तार भी दलील बनता है। एक अलग गल है कि हुण उम्मत मुसलमान चो ऐसे बंदे तलाश करने बड़े मुश्किल ने। कहारी ओ गफारी ओ कुद्दूसी ओ जबरूत, कहारी दीन दे मामला च गुस्सा आना, जाती मामला च गुस्सा आवे ते उनू कंट्रोल करना दीन है, उस गुस्से नू कंट्रोल करना दीन है।
दीन का मसला आवे तो फिर गुस्सा आना दीन है, तो जे गुस्सा ही ना आवे तो इनू बेगैरती किया जाए। इस्लाम ने गुस्सा खत्म करने का कितने जिक्र नहीं किया, गुस्से नू दबाने का जिक्र किया कि गुस्सा आवे लेकिन इत्थे इत्थे दबा जाओ। गुस्सा आवे मैदाने जिहाद के अंदर नाफिज करो, उस गुस्से पर अमल करो। गुस्सा ना होवे तो जिहाद कितना होएगा? जिहाद तो होना ही गुस्से के नाल है, जज्बा होएगा जिहाद का तो फिर ही होना। कहते ने कहारी ओ गफारी, कहर भी होवे जिते जाति मामलात हो उत्थे माफी भी देने वाला भी होवे। कुद्दूसी ओ जबरूत, किरदार पाकीजा होवे, पाकीजा किरदार का मालिक होवे। कुद्दूस कुद्दूसी जबरूत, इबादत गुजार भी होवे। ये चार अनासिर हूँ तो बनता है मुसलमान। कहते फिर इस्लाम अखा नजर आता है कि इस बंदे ते इस्लाम है। मौजू मेरा बहुत वसी है क्योंकि दीन का मकसद ही है अल्लाह का ताल्लुक। हजरत आदम अलैहिस्सलाम तो लेके मेरे आका सल्लल्लाहु अलैहि वसल्लम तक, आप तो लेके कयामत तक, दीन का मकसद ही मखलूक नू खालिक देना, जोड़ना अल्लाह नाल ताल्लुक। तेदे ते अंबिया अलैहिस्सलाम, सहाबाए किराम रिज़वानुल्लाह तआला अलैहिम अजमईन, औलियाए उम्मत बुजुर्गान दीन सारा उन्हां दा जिन्ना लिटरेचर है जो मवाद है वह सारा है ही इस चीज़ दे। उहदा हुण कोई लुब्बे लुबां खलुस खुलासा नचोड़, कट कट के बार बार उन्हों मुख्तसर करके कोशिश करूँगा तुहाडी खिदमत चो पूरा हो जाए। पहली गल, कईयां नू रब आप खिंचदा है, थोड़े जे बंदे ने वो गलत रस्ते ते ने, उलट राह ते ने, गलत इरादे ते ने, गलत मकसद ते ने। मालिक दी कोई हिकमत दा तकाजा हुंदा है, मालिक सारियां चीज़ां नू परे करके उनू गलत पासे जांदे जांदे नू उदा रुख अपने वलू मोड़ देंदा है। ऐसियां हस्तियां है ने लेकिन उंगलियां ते गिणियां जा सकदियां। ये मालिक का बड़ा करम है, बहुत रहमत उस बंदे ते कि बंदा गलत लैन ते मालिक उन्हें अपने वालों मोड़ दे। मिसाल हजरत सैयदना फारूक आजम रजी अल्लाह तआला अन्हु तलवार लैके घरों लै इरादा लैके चलते ने। इरादा की है? हुजूर पाक सल्लल्लाहु अलैहि वसल्लम नो कतल करना है। किड्डा भैड़ा इरादा है, किड्डा गलत रस्ता है। एक मुसलमान की नज़र च ए तो भैड़ा रस्ता कोई नहीं है। आका नू शहीद करना बहुत खतरनाक रस्ता है, खतरनाक रस्ते ते जा रहे हैं। लेकिन अपने घर तो लैके मेरे आका सल्लल्लाहु अलैहि वसल्लम दे दरवाजे तक, दारे अरकम तक,
ਉਹਨਾਂ ਦਿਨਾਂ 'ਚ ਮਜਲਿਸ ਲੱਗੀ ਸੀ ਦਾਰੇ ਅਰਕਮ 'ਚ। ਦਾਰੇ ਅਰਕਮ ਤੱਕ ਇੱਕ ਸਟਾਫ ਆਇਆ ਦਰਮਿਆਨ 'ਚ, ਆਪਣੇ ਪਹਿਲੋਈ ਸਈਦ ਬਿਨ ਜ਼ੈਦ ਰਜ਼ੀ ਅੱਲਾਹੁ ਤਾਲਾ ਅਨਹੂ। ਕਿਸੇ ਨੇ ਰਸਤੇ 'ਚ ਪੁੱਛਿਆ ਵੀ ਕਿੱਧਰ ਦਾ ਇਰਾਦਾ ਹੈ, ਕਹਿਣ ਲੱਗਿਆ ਹਮੇਸ਼ਾ ਵਾਸਤੇ ਫਿਤਨਾ ਮੁਕਾਉਣ ਚੱਲਿਆ। ਉਹਨੇ ਕਿਹਾ ਅੱਛਾ, ਉਹਨੇ ਕਿਹਾ ਉੱਧਰ ਫਿਰ ਬਾਅਦ 'ਚ ਜਾਈ, ਫਿਤਨਾ ਤਾਂ ਤੇਰੀ ਭੈਣ ਦੇ ਘਰ ਵੀ ਪਹੁੰਚ ਗਿਆ, ਪਹਿਲਾਂ ਉੱਥੋਂ ਇੰਤਜ਼ਾਮ ਕਰ ਲਾ। ਉੱਥੋਂ ਸਿੱਧੇ ਭੈਣ ਦੇ ਘਰ ਚਲੇ ਗਏ। ਵਾਕਿਆ ਦੀ ਤਫਸੀਲ 'ਚ ਮੈਂ ਨਹੀਂ ਜਾਣਾ। ਉੱਥੋਂ ਅਗਲਾ ਸਟਾਪ ਹਜ਼ੂਰੇ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਦਰਿਆ ਦਸਤੇ ਤੇ ਘਰੋਂ ਚੱਲੇ ਨੇ ਤਲਵਾਰ ਲੈ ਕੇ। ਇਰਾਦਾ ਖਤਰਨਾਕ ਹੈ ਔਰ ਬਹੁਤ ਖਤਰਨਾਕ ਹੈ। ਦਰਮਿਆਨ 'ਚ ਭੈਣ ਦਾ ਘਰ ਆਇਆ ਇੱਕ ਸਟਾਪ ਇੱਕ ਮੰਜ਼ਿਲ, ਉਸ ਤੋਂ ਬਾਅਦ ਆਕਾ ਦੇ ਦਰਵਾਜ਼ੇ ਤੇ ਉੱਥੋਂ ਤੱਕ ਪਹੁੰਚਦਿਆਂ ਦਿਮਾਗ ਤੇ ਦਿਲ ਦਾ ਚੱਕਰ ਬਦਲ ਚੁੱਕਿਆ ਸੀ। ਇਹ ਗਰਾਰੀ ਜਿਹੜੀ ਸੀ ਉਹ ਜਿਹੜੀ ਐਂ ਘੁੰਮ ਰਹੀ ਸੀ ਉਹ ਉਲਟਾ ਘੁੰਮਣਾ ਸ਼ੁਰੂ ਹੋ ਗਈ। ਇੱਥੇ ਇਰਾਦਾ ਕਤਲ ਦਾ, ਕਤਲ ਕਰਨ ਵਾਸਤੇ ਚੱਲੇ ਨੇ, ਲੇਕਿਨ ਜਦੋਂ ਆਕਾ ਦੇ ਦਰਵਾਜ਼ੇ ਤੇ ਪਹੁੰਚ ਗਏ ਤੇ ਹੁਣ ਕਰਨ ਨਹੀਂ ਚੱਲੇ, ਹੁਣ ਹੋਣ ਚੱਲੇ ਨੇ। ਹੁਣ ਆਪ ਹੀ ਕਤਲ ਹੋ ਗਏ। ਦਰਵਾਜ਼ਾ ਖੁੱਲਿਆ, ਮੁਲਾਕਾਤ ਹੋਈ, ਈਮਾਨ ਕਬੂਲ ਕੀਤਾ। ਇਹ ਕੀ ਸੀ? ਇਹ ਤਾਂ ਕਿਸੇ ਹੋਰ ਪਾਸੇ ਨੂੰ ਚੱਲੇ ਸੀ, ਇਹਨਾਂ ਦਾ ਇਰਾਦਾ ਤਾਂ ਗਲਤ ਸੀ। ਫਿਰ ਹੋਇਆ ਕਿ ਉਹਦੀ ਨਜ਼ਰ ਰਹਿਮਤ ਹੋਈ, ਉਹਦੀ ਨਜ਼ਰ ਕਰਮ ਹੋਈ, ਗਲਤ ਪਾਸੇ ਜਾਂਦਿਆਂ ਜਾਂਦਿਆਂ ਰੁੱਖ ਬਦਲ ਦਿੱਤਾ, ਦਿਲ ਦੀ ਦੁਨੀਆ ਬਦਲ ਦਿੱਤੀ। ਇਸੇ ਕਰਕੇ ਆਕਾ ਨੇ ਦੁਆ ਦੱਸੀ ਹੈ ਹਦੀਸ ਦੀਆਂ ਕਿਤਾਬਾਂ 'ਚ, ਅੱਲਾਹੁਮਾ ਮੁਸਰਫਲ ਐ ਦਿਲੋਂ ਕੋ ਫੇਰਨੇ ਵਾਲੇ। ਕਹਿਣ ਵਾਲੇ ਕੌਣ ਨੇ? ਅੱਲਾਹ ਦੇ ਨਬੀ। ਨਾ ਫੇਰੇ ਤੇ ਨਾ ਫੇਰੇ, ਨਬੀ ਦੇ ਪੁੱਤਰ ਨੇ ਨਹੀਂ ਫੇਰਿਆ। ਨੂਹ ਅਲੈਹਿ ਸਲਾਮ ਨੇ ਬੇਟੇ ਵਾਸਤੇ ਕੋਸ਼ਿਸ਼ ਨਹੀਂ ਕੀਤੀ? ਕੀਤੀ, ਕਿੰਨੀ ਕੀਤੀ, ਬਹੁਤ ਕੀਤੀ। ਤੇ ਦਿਲ ਕਿਹਦੇ ਕਬਜ਼ੇ 'ਚ ਹੈ? ਅੱਲਾਹੁਮਾ ਮੁਸਰਫਲ ਕੁਲੂਬ। ਕਿਹੜਾ ਦੀਨ ਵਾਲਾ ਬੰਦਾ ਹੈ ਜਿਹੜਾ ਇਹ ਚਾਹੁੰਦਾ ਹੈ ਮੇਰੀ ਔਲਾਦ ਗਲਤ ਰਸਤੇ 'ਤੇ ਚਲੀ ਜਾਵੇ? ਕੋਈ ਦੀਨ ਵਾਲਾ ਇਹ ਨਹੀਂ ਚਾਹੁੰਦਾ, ਕੋਸ਼ਿਸ਼ ਕਰਦਾ ਹੈ, ਤਰਬੀਅਤ ਕਰਦਾ ਹੈ, ਦੁਆਵਾਂ ਮੰਗਦਾ ਹੈ, ਆਪਣੀ ਜ਼ਿੰਦਗੀ ਦੇ ਅੰਦਰ ਜੋ ਹੁੰਦਾ ਹੈ ਕਰਦਾ ਹੈ, ਮੇਰੀ ਔਲਾਦ ਰਾਹੇ ਰਾਸਤੇ ਚਲੀ ਜਾਏ। ਲੇਕਿਨ ਮਾਲਕ ਦੀਆਂ ਮਰਜ਼ੀਆਂ, ਨਬੀਆਂ ਦੇ ਪੁੱਤਰ, ਵਲੀਆਂ ਦੇ ਪੁੱਤਰ, ਕੁਤਬਾਂ ਦੇ ਪੁੱਤਰ, ਹੌਸਾਂ ਦੇ ਪੁੱਤਰ, ਅਬਦਾਲਾਂ ਦੇ ਪੁੱਤਰ, ਪੀਰਾਂ ਦੇ ਪੁੱਤਰ, ਹਾਫਲਾਂ ਦੇ ਪੁੱਤਰ, ਸ਼ੈਖੁਲ ਹਦੀਸਾਂ ਦੇ ਬੇਟੇ, ਬੜੇ ਬੜੇ ਨੇਕਾਂ ਦੇ ਪੁੱਤਰ ਗਲਤ ਰਸਤੇ ਤੇ ਚਲੇ ਗਏ। ਲੇਕਿਨ ਇੱਕ ਗਲਤ ਰਸਤੇ ਤੇ ਜਾਂਦਾ ਪਿਆ ਜੇ ਉਹਦਾ ਰੁੱਖ ਫੇਰ ਕੇ ਆਪਣੇ ਵੱਲ ਕਰ ਛੱਡੇ। ਅੱਲਾਹੁਮਾ ਮੁਸਰਫ ਕੁਲੂਬ, ਸਰਫ ਕੁਲੂਬ ਇਲਾ ਤਾਅਤਿਕ। ਅੱਲਾਹੁਮਾ ਮੁਸਰਫ ਕੁਲੂਬ, ਸਬਤ ਕੁਲੂਬ ਅਲਾ ਦੀਨਿਕ। ਹਜ਼ਰਤ ਅਬੂ ਬਿਨ ਅਦਮ, ਮਸ਼ਹੂਰ ਅੱਲਾਹ ਦੇ ਵਲੀ, ਵਲੈਤ ਚੱਲੀ ਕਿੱਥੋਂ ਹੈ, ਆਗਾਜ਼ ਕਿੱਥੋਂ ਹੋਇਆ? ਆਪਣੇ ਮਹੱਲ 'ਚ, ਅੱਬਾ ਬਾਦਸ਼ਾਹ ਏ ਵਕਤ ਮਹੱਲ 'ਚ ਸੁੱਤੇ ਪਏ ਨੇ, ਦਗੜ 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 ਦਗੜ। ਇਹ ਕੀ ਹੋਇਆ? ਦੇਖੋ, ਤਲਾਸ਼ ਕਰੋ ਕੌਣ ਹੈ। ਬੰਦਾ ਫੜ ਲਿਆ, ਤੂੰ ਇੱਥੇ ਕਰਦਾ ਫਿਰਦਾ, ਤੂੰ ਕਿੱਧਰ ਦੀ ਆਇਆ, ਇੱਥੇ ਹੀ ਕਰਦਾ ਫਿਰਦਾ। ਕਹਿੰਦਾ ਮੇਰਾ ਬੈਲ ਗੁੰਮ ਹੋ ਗਿਆ, ਉਹਨੂੰ ਲੱਭਦਾ ਫਿਰਦਾ। ਪਾਗਲ ਜ਼ਮਾਨੇ, ਬਾਦਸ਼ਾਹਾਂ ਦੇ ਮਹੱਲਾਂ ਦੀਆਂ ਛੱਤਾਂ 'ਤੇ ਬੈਲ ਹੁੰਦੇ ਨੇ, ਬੈਲ ਚੜ੍ਹ ਸਕਦਾ ਇੱਥੇ?
ਉਹ ਬੈਲ ਸੀ ਜਾਂ ਹਵਾਈ ਜਹਾਜ਼ ਸੀ ਜਿਹੜਾ ਛੱਤ ਚੜ ਗਿਆ? ਪਾਗਲ, ਉਹ ਬੈਲ ਮਹੱਲਾਂ ਦੀਆਂ ਛੱਤਾਂ 'ਤੇ ਹੁੰਦੇ ਨੇ। ਕਹਿੰਦਾ ਮੈਂ ਤਾਂ ਪਾਗਲ ਹਾਂ, ਤਾਂ ਤੁਸੀਂ ਕਦੇ ਮਹੱਲਾਂ ਦੇ ਵਿੱਚ ਵੀ ਰੱਬ ਲੱਭੇ? ਬਸ ਗੱਲ ਖਤਮ ਹੋ ਗਈ, ਨੁਕਤਾ ਦਿਮਾਗ 'ਤੇ ਬੈਠ ਗਿਆ, ਸਭ ਕੁਛ ਛੱਡਤਾ। ਬਾਦਸ਼ਾਹਤ ਹੈ, ਆਇੰਦਾ ਦੇ ਬਾਦਸ਼ਾਹ ਬਣਨ ਵਾਲੇ ਨੇ, ਸ਼ਹਿਜ਼ਾਦੇ ਨੇ। ਬਾਦਸ਼ਾਹਤ ਗਈ, ਮਹੱਲ ਗਏ, ਜ਼ੇਬੋ ਜ਼ੀਨਤਾਂ ਗਈਆਂ, ਖਾਣੇ ਵਾਣੇ ਗਏ, ਸਭ ਕੁਛ ਖੈਰ ਬਾ। ਦਿਲ ਦੀ ਦੁਨੀਆ ਇੱਕ ਨੁਕਤੇ ਨੇ ਬਦਲ ਦਿੱਤੀ। ਇਹ ਕੀ ਸੀ ਉਹਦਾ ਮਾਮਲਾ? ਫੇਰ ਦਿੱਤਾ, ਇਹਨਾਂ ਦਾ ਕੋਈ ਨਹੀਂ, ਤਾਂ ਸੁੱਤੇ ਪਏ ਨੇ, ਕੋਈ ਇਰਾਦਾ ਨਹੀਂ, ਕੋਈ ਸ਼ੈ ਨਹੀਂ। ਅਤੇ ਸੁੱਤੇ ਨੂੰ ਜਗਾ ਕੇ ਰੁੱਖ ਬਦਲ ਦਿੱਤਾ। ਇਹ ਮਾਲਕ ਦਾ ਨਿਜ਼ਾਮ ਹੈ, ਇੱਦਾਂ ਕਰਦਾ ਹੈ। ਆਪ ਫਿਰ ਜ਼ਰੀਆ ਬਣਾਉਂਦਾ ਹੈ, ਕਦੇ ਮਾਲਕ ਇੱਦਾਂ ਕਰਦਾ ਕਿ ਜ਼ਰੀਆ ਆਪ ਬਣਾਉਂਦਾ ਹੈ। ਇਹ ਤਾਂ ਹੈ ਨਾ ਕਿ ਗਲਤ ਪਾਸੇ ਜਾਂਦੇ ਜਾਂਦੇ ਰੁੱਖ ਫੇਰ ਕੇ ਇੱਧਰ ਨੂੰ ਕਰ ਲਿਆ, ਜਿਹਨੂੰ ਦੂਜੇ ਲਫ਼ਜ਼ਾਂ 'ਚ ਕਹੋ ਗਿੱਚੀ 'ਚੋਂ ਫੜ ਕੇ ਆਪਣੇ ਵੱਲੋਂ ਲਿਆਉਂਦਾ, ਬਣੇ ਇੱਧਰ ਨਹੀਂ ਜਾਣਾ, ਇੱਧਰ ਨੂੰ ਜਾਣਾ। ਇੱਕ ਦੂਸਰਾ ਰਸਤਾ ਹੈ ਕਿ ਮਾਲਕ ਕਦੇ ਕਿਸੇ ਨੂੰ ਆਪਣੇ ਵੱਲ ਆਉਣ ਦਾ ਜ਼ਰੀਆ ਬਣਾਉਂਦਾ, ਆਪ ਜ਼ਰੀਆ ਬਣਾਉਂਦਾ। ਘਰ 'ਚ ਮਜਲਿਸ ਲੱਗੀ ਏ, ਸ਼ਰਾਬ ਦੀਆਂ ਮਹਿਫਲਾਂ ਜੰਮਦੀਆਂ ਨੇ, ਨਾਚ ਗਾਣੇ ਦੀਆਂ ਮਜਲਸਾਂ ਲੱਗਦੀਆਂ ਨੇ, ਮਜਲਿਸ ਲੱਗੀ ਏ, ਸ਼ਰਾਬ ਦੇ ਦੌਰ ਚੱਲ ਰਹੇ ਨੇ, ਮਹਿਫਲੇ ਮੁਸੀਕੀ ਕਾਇਮ ਹੈ, ਮੁਜਰਾ ਹੋ ਰਿਹਾ, ਦਰਵਾਜ਼ਾ ਖੜਕਿਆ ਤੇ ਕਹਿਣ ਲੱਗਾ, ਪੁੱਛ ਗਿਆ, ਕਿਉਂ ਜਿਹੜੇ ਬੜੇ ਲੋਕ ਹੁੰਦੇ ਆ ਉਹ ਆਪ ਨਹੀਂ ਦਰਵਾਜ਼ਿਆਂ 'ਤੇ ਆਉਂਦੇ, ਉਹ ਨੌਕਰਾਂ ਨੂੰ ਭੇਜ ਦਿੰਦੇ, ਜਾ ਪਤਾ ਕਰਕੇ ਕੌਣ ਹੈ। ਬਲਕਿ ਹੁਣ ਤਾਂ ਮੁਸਤਕਿਲ ਨੌਕਰ ਦਰਵਾਜ਼ਿਆਂ ਦੇ ਉੱਤੇ ਖੜੇ ਰਹਿੰਦੇ ਨੇ। ਉਸ ਜ਼ਮਾਨੇ 'ਚ ਉਹਨਾਂ ਨੇ ਇੱਕ ਨੂੰ ਕਿਹਾ ਵੀ ਜਾ ਜਾ ਕੇ ਪੁੱਛ ਗਿਆ, ਬਾਹਰ ਕਿਹਨੇ ਦਰਵਾਜ਼ਾ ਖੜਕਾਇਆ। ਲੌਂਡੀ ਬਾਹਰ ਆਈ, ਉਹਨੇ ਕਿਹਾ ਜੀ ਕੀ ਗੱਲ ਹੈ? ਕਹਿਣ ਲੱਗੇ ਕਿਹਦਾ ਘਰ ਹੈ, ਇਹ ਕਿਹਦਾ ਘਰ ਹੈ? ਉਹ ਅੱਗਿਓਂ ਕਹਿੰਦੀ ਇਹ ਆਜ਼ਾਦ ਦਾ ਘਰ ਹੈ, ਯਾਨੀ ਉਸ ਜ਼ਮਾਨੇ 'ਚ ਇੱਕ ਇੱਜ਼ਤ ਦਾ ਇੱਕ ਨਿਸ਼ਾਨ ਅਤੇ ਅਲਾਮਤ ਹੁੰਦਾ ਸੀ। ਜਿਹੜੇ ਗੁਲਾਮ ਹੁੰਦੇ ਸੀ ਇਹਨਾਂ ਨੂੰ ਨੰਬਰ 2 ਸਮਝਿਆ ਜਾਂਦਾ ਸੀ ਇੱਜ਼ਤ ਦੇ ਅੰਦਰ, ਇਹਨਾਂ ਦੀ ਕੋਈ ਵੈਲਿਊ ਨਹੀਂ, ਅਤੇ ਜਿਹੜੇ ਆਜ਼ਾਦ ਹੁੰਦੇ ਸਨ ਇਹਨਾਂ ਦੀ ਵੈਲਿਊ ਸਮਝੀ ਜਾਂਦੀ ਸੀ, ਇੱਜ਼ਤ ਸਮਝੀ ਜਾਂਦੀ ਸੀ। ਉਹਨਾਂ ਕਹਿੰਦਾ ਆਜ਼ਾਦ ਦਾ ਘਰ ਹੈ ਇਹ। ਕਹਿੰਦੇ ਵਾਕਈ ਆਜ਼ਾਦ ਦਾ ਘਰ ਹੈ, ਕਿਸੇ ਗੁਲਾਮ ਦਾ ਹੁੰਦਾ ਤਾਂ ਫਿਰ ਇੱਦਾਂ ਨਾ ਹੁੰਦਾ। ਕਹਿੰਦੇ ਕੌਣ ਸੀ? ਆਖੇ ਬਾਬਾ ਜਿਹਾ ਸੀ ਇੱਕ, ਅਤੇ ਇੱਦਾਂ ਉਹਨੇ ਪੁੱਛਿਆ, ਮੈਂ ਇੱਦਾਂ ਜਵਾਬ ਦਿੱਤਾ। ਫਿਰ ਆਖੇ ਬਸ ਇੰਨੀ ਗੱਲ ਹੋਈ ਤਾਂ ਚਲੇ ਗਏ। ਉਹਨੇ ਕਿਹਾ ਵਾਕਈ ਆਜ਼ਾਦ ਦਾ ਘਰ ਹੈ, ਜੇ ਗੁਲਾਮ ਦਾ ਹੁੰਦਾ ਫਿਰ ਇੱਦਾਂ ਹੋਣਾ ਸੀ। ਇੱਕ ਨੁਕਤੇ ਨੇ ਦਿਲ ਦੀ ਦੁਨੀਆ ਬਦਲ ਦਿੱਤੀ। ਇਹ ਕਿਹਨੇ ਜ਼ਰੀਆ ਬਣਾਇਆ? ਅੱਲਾਹ ਨੇ। ਹੁਣ ਜ਼ਰੀਆ ਬਣਾਇਆ ਉਹਨੂੰ ਇੱਧਰ ਨੂੰ ਲਿਆਉਣ ਦਾ। ਅੱਲਾਹੁ ਅਕਬਰ। ਉਸੇ ਵੇਲੇ ਖੁਦਾ ਜਾਣੇ ਉਸ ਦਿਲ ਮੇ ਕਿਆ ਆਗ ਭਰੀ ਹੋਗੀ। ਕਿਸੇ ਅੱਲਾਹ ਵਾਲ ਨੇ ਕਿਹਾ ਜਿਸ ਆਗ ਨੇ ਫੂਕ ਦੀਏ ਦਿਲ ਲਾਖੋਂ, ਖੁਦਾ ਜਾਣੇ ਉਸ ਦਿਲ ਮੇ ਕਿਆ ਆਗ ਭਰੀ ਹੋਗੀ। ਅੱਲਾਹ ਜਾਣੇ ਉਹ ਕੀ ਨਿਜ਼ਾਮ ਸੀ ਮਾਲਕ ਦਾ। ਇਹ ਘਰ ਦਾ ਜਿਹੜਾ ਮਾਲਕ ਸੀ ਦਿਲ ਨੂੰ ਅੱਗ ਲੱਗ ਗਈ, ਸਭ ਕੁਛ ਛੱਡਿਆ, ਬਾਹਰ ਆ ਕੇ ਦੇਖਿਆ ਬੰਦਾ ਨਜ਼ਰ ਨਹੀਂ ਆਇਆ। ਪੁੱਛਿਆ ਯਾਰ ਇੱਥੇ ਕਿਉਂ ਬਾਬਾ ਜੀ ਆਇਆ? ਮੇਰਾ ਦਰਵਾਜ਼ਾ ਖੜਕਾ ਕੇ 2 ਗੱਲਾਂ ਕਰਕੇ ਚਲਾ ਗਿਆ, ਕਿੱਧਰ ਨੂੰ ਗਿਆ? ਉਹਨਾਂ ਨੇ ਕਿਹਾ ਨੂੰ ਗਿਆ। ਉਹਨੂੰ ਤਲਾਸ਼ ਕੀਤਾ, ਤਲਾਸ਼ ਕਰਕੇ ਕਹਿਣ ਲੱਗੇ ਬਜ਼ੁਰਗੋ ਕੀ ਕਰਨ ਆਇਆ ਸੀ? ਕਹਿੰਦੇ ਪੁੱਛਣ ਆਇਆ ਸੀ ਮਕਾਨ ਕਿਹਦਾ। ਅਗੇ ਫਿਰ
कहने लगा भी जवाब मिलया आजाद का घर है गुलाम का नहीं। कहने जी फिर कहन लगा फिर मैं उन्होंने कहा भी हाँ वाकई आजाद का ही है जे किसी के गुलाम का हों तो गुलामी इदा तो नहीं होंगी जिदा होंगी आजाद वाकई आजाद है जो चाह रहा कर रहे आजाद का ही घर है। उस लौंडी ने जवाब दिंदिया आजाद का घर है दुनिया की आजादी मुराद लई और जिहड़ा दरवाजे ते आया सी उन्हें आजादी तो दीन की दी आजादी मुराद लई वाकई आजाद का घर। दिल ते लग गई गल कहन लगे जी आ जाओ कहने नहीं बस इन्ना ही काम सीगा। ओ बजरो गैब हो गए जिंदगी भर दोबारा कदी मुलाकात साबित नहीं किधरों आए से किधर गए की मकसद सी अल्लाह जाने। इस बंदे ने कहा चुको भाई समान ते बस अज तो बाद मेरे घर के आ कुछ नहीं होना जिहड़ा अगे होंदा सी। दिल बदलिया जाहिर बदलिया घर का माहौल बदलिया दिल की दुनिया बदल गई घर का निजाम बदल गया ते अल्लाह वालों इस दर्जे च आ गए वो बंदा कि कुरान पढ़ रहा है ते कुराने पाक च आयत पढ़ी والارض فرشناها فنعم الماهدون اللہ کئی ہلے ستے پے نے میں آیت پھر پڑھنی ہے تو ذرا بلند آواز میں سبحان اللہ کہوں والارض فرشناها فنعم الماهدون زمین کو بچھایا فرشنا ہم نے زمین کا فرش بنا دیا فنعم الماہدون دنیا دے اندر بڑے بڑے مستری ہون گے انہوں نے بھی فرش بچھائے نے بڑے سونے سونے فرش کسی نے پتھر لایا جی بہت سونا مستری ہے انہیں جی چپستا فرش لایا یہ ہاتھ بڑا صاف ہے یہ بڑا کاریگر ہے فرمایا دنیا چ بڑے بڑے اچھے اچھے کام کرنے والے مستری سونے سونے فرش لاؤن والے مستری پر دنیا والے ہو جدہ دا اسی بچھا چھڑے آئے دنیا دا کوئی بندہ نہیں جے بچھا سکتا ਇਹ ਫਰਸ਼ ਹੈ ਮਸਜਿਦ ਦਾ ਇਹਦੇ ਉੱਤੇ ਕਣਕ ਦੇ ਦਾਣੇ ਸਿੱਟੋ ਤਾਂ ਪਤਾ ਲੱਗੇ ਉੱਗਦੇ ਆ ਕਿ ਨਹੀਂ ਉੱਗਦੇ ਜਿਹੜਾ ਚਿਪਸ ਦਾ ਫਰਸ਼ ਹੈ ਉਹਦੇ 'ਤੇ ਪੌਦਾ ਲਾਓ ਤਾਂ ਦੇਖੀਏ ਲੱਗਦਾ ਕਿ ਨਹੀਂ ਲੱਗਦਾ ਲੇਕਿਨ ਜਿਹੜਾ ਰੱਬ ਦਾ ਫਰਸ਼ ਵਿਛਾਇਆ ਉਹਦੇ 'ਤੇ ਤੁਹਾਡੀ ਬਿਲਡਿੰਗ ਵੀ ਬਣਦੀ ਮੋਟਰਵੇ ਵੀ ਬਣਦਾ ਦਰਿਆ ਵੀ ਚੱਲਦੇ ਨੇ ਤੁਸੀਂ ਉਹਦੇ 'ਤੇ ਨਦੀ ਨਾਲੇ ਵੀ ਬਣਾਉਂਦੇ ਹੋ ਤੁਸੀਂ ਉਹਦੇ 'ਤੇ ਏਅਰਪੋਰਟ ਵੀ ਬਣਾਉਂਦੇ ਹੋ ਹੈ ਉਹ ਵੀ ਫਰਸ਼ ਹੀ ਹੈ ਇਹ ਵੀ ਫਰਸ਼ ਉਹਦੇ 'ਤੇ ਖੇਤੀਆਂ ਵੀ ਉੱਗਦੀਆਂ ਤੁਹਾਡੇ ਫਰਸ਼ 'ਤੇ ਖੇਤੀ ਨਹੀਂ ਉੱਗਦੀ ਅਤੇ ਮਾਲਕ ਨੇ ਫਰਮਾਇਆ ਅਸੀਂ ਫਰਸ਼ ਬਣਾਇਆ ਅਤੇ ਜਿਹੜਾ ਗਰਮੀਆਂ 'ਚ ਠੰਡਾ ਰਹਿੰਦਾ ਹੈਗਾ ਅਤੇ ਸਰਦੀਆਂ 'ਚ ਗਰਮ ਰਹਿੰਦਾ ਤੁਹਾਡੇ ਫਰਸ਼ 'ਤੇ ਕੈਫੀਅਤ ਨਹੀਂ ਹੈ ਜ਼ਮੀਨ ਪੱਟੋ ਸਰਦੀਆਂ 'ਚ ਜਿਉਂ ਜਿਉਂ ਗਹਿਰਾਈ 'ਚ ਜਾਓਗੇ ਗਰਮ ਹੁੰਦੀ ਚਲੀ ਜਾਏਗੀ। ਅੱਲਾਹ ਇਹ ਪਾਣੀ ਕਿੰਨਾ ਥੱਲਿਓਂ ਆਉਂਦਾ ਥੋੜ੍ਹਾ ਜਿਹਾ ਇਸ ਤੱਕ ਕਰਿਓ ਪਾਣੀ ਕਿੰਨਾ ਥੱਲਿਓਂ ਆਉਂਦਾ ਜਦੋਂ ਆਪ ਬੋਰ ਪੱਟਦੇ ਹਾਂ ਅਸੀਂ ਨਲਕਾ ਲਾਉਂਦੇ ਹਾਂ ਗਰਮੀਆਂ 'ਚ ਠੰਡਾ ਹੁੰਦਾ ਕਿ ਨਹੀਂ ਅਤੇ ਸਰਦੀਆਂ 'ਚ ਗਰਮ ਇਹ ਰੱਬ ਦਾ ਫਰਸ਼ ਹੈ ਇਹਦੀ ਤਾਸੀਰ ਹੈ ਜਿਹੜਾ ਤੁਸੀਂ ਫਰਸ਼ ਲਾਉਂਦੇ ਹੋ ਉਹ ਠੰਡ 'ਚ ਠੰਡਾ ਹੁੰਦਾ ਅਤੇ ਗਰਮੀਆਂ 'ਚ ਗਰਮ ਹੁੰਦਾ ਵੱਲ ਅਰਜ਼ ਫਰਸ਼ ਨਾ ਫਨੇ ਮਲ ਮਾਹਿਦੂਨ ਐਤ ਪੜ੍ਹੀ ਅਤੇ ਨੁਕਤਾ ਕੀ ਬੈਠਿਆ ਦਿਮਾਗ 'ਤੇ ਬਈ ਮੇਰੇ ਮਾਲਕ ਦਾ ਲਾਇਆ ਫਰਸ਼ ਹੈ ਔਰ ਬਾਦਸ਼ਾਹ ਦੇ ਫਰਸ਼ 'ਤੇ ਜੁੱਤੀ ਰੱਖਣਾ ਮਨਾ ਹੈ
उस जमाने च मना ही होंदी सी। ਇਹ ਹੁਣ ਦਾ ਹਾਲਾਤ ਨੇ ਕਿ ਕਾਲੀਨ ਵਿਸ਼ੇ ਆ, ਬੰਦੇ ਦਗੜ ਦਗੜ ਜੁੱਤੀਆਂ ਪਾ ਕੇ ਉੱਤੇ ਟੁਰੇ ਫਿਰਦੇ ਨੇ। ਹੈ ਨਿਹਮਤ ਆ ਕਾਲੀਨ, ਇਹਨੂੰ ਜੁੱਤੀਆਂ ਨਾਲ ਰੌਂਦਿਆ ਜਾਂਦਾ ਹੈ। ਇਹ ਕਾਲੀਨ ਇਹਦੇ ਵਾਸਤੇ ਸੀ ਵੀ ਜੁੱਤੀਆਂ ਨਾਲ ਪਾ ਕੇ ਫਿਰੀ ਹੋਏ ਤੇ ਉੱਤੇ, ਅਤੇ ਜਦੋਂ ਫਿਰ ਰੱਬ ਰਿਜ਼ਕ ਵੱਲੋਂ ਟੂਟੀ ਬੰਦ ਕਰ ਦਿੰਦਾ ਅਤੇ ਫਿਰ ਰੋਂਦੇ ਫਿਰਦੇ ਆ, ਫਿਰ ਤਵੀਜ਼ ਤਾਂ ਗਿਆਨ ਦੇ ਚੱਕਰ 'ਚ ਫਿਰਦੇ ਆ। ਹਾਲਾਂਕਿ ਰਿਜ਼ਕ ਦੀ ਤੌਹੀਨ ਕਰ ਚੁੱਕੇ ਨੇ ਪਹਿਲਾਂ, ਰੱਬ ਦੇ ਦਿੱਤੇ ਦੀ ਤੌਹੀਨ ਕਰ ਚੁੱਕੇ ਨੇ ਪਹਿਲਾਂ। ਕਿਸੇ ਬਜ਼ੁਰਗ ਦਾ ਵਾਕਿਆ ਮੈਨੂੰ ਹੁਣ ਯਾਦ ਨਹੀਂ ਨਾਮ ਉਹਨਾਂ ਦਾ, ਉਹ ਜੁੱਤੀ ਉਤਾਰ ਕੇ ਹੀ ਜਾਂਦੇ ਸੀ ਹਰ ਘਰ 'ਚ। ਕਿਸੇ ਨੇ ਕਹਿਣਾ ਹਜ਼ਰਤ ਜੀ ਇੱਦਾਂ ਹੀ ਆ ਜਾਓ, ਉਹਨਾਂ ਨੇ ਕਹਿਣਾ ਨਾ ਬਹਿਣਾ ਅਸੀਂ ਨਹੀਂ ਆ ਸਕਦੇ। ਨਿਹਮਤ ਹੈ ਕਾਲੀਨ, ਇੱਕ ਨਿਹਮਤ ਹੈ, ਮੈਂ ਇਹਨੂੰ ਜੁੱਤੀਆਂ ਨਾਲ ਨਹੀਂ ਰੋਂਦ ਸਕਦਾ। ਹੁਣ ਸ਼ਾਦੀਆਂ 'ਚ ਵੀ ਆਹੀ ਕੁਛ ਹੈ, ਘਰਾਂ 'ਚ ਵੀ ਆਹੀ ਕੁਛ ਹੈ, ਮਹਿਫਲਾਂ 'ਚ ਵੀ ਇਹੀ ਕੁਛ ਹੈ। ਅਤੇ ਐਤ ਪੜ੍ਹੀ ਕਿ ਰੱਬ ਨੇ ਵਿਛਾਇਆ ਫਰਸ਼, ਮਾਲਕ ਕਹਿੰਦਾ ਅਸੀਂ ਫਰਸ਼ ਵਿਛਾਇਆ, ਵੇਖੋ ਕਿੱਦਾਂ ਦਾ ਵਿਛਾਇਆ, ਹੈ ਕੋਈ ਜਿਹੜਾ ਸਾਡੇ ਦਾ ਮੁਕਾਬਲਾ ਕਰ ਸਕੇ, ਸਾਡੀ ਮਹਾਰਤ ਦਾ ਮੁਕਾਬਲਾ ਕਰ ਸਕੇ, ਸਾਡੀ ਤਾਕਤ ਦਾ ਮੁਕਾਬਲਾ ਕਰ ਸਕੇ। ਜੁੱਤੀ ਲਾ ਕੇ ਰੱਖਤੀ, ਕਹਿੰਦੇ ਬਾਦਸ਼ਾਹਾਂ ਦੇ ਫਰਸ਼ 'ਤੇ ਜੁੱਤੀ ਨਹੀਂ ਲਿਜਾਈ ਜਾ ਸਕਦੀ, ਅਤੇ ਰੱਬ ਦੇ ਫਰਸ਼ 'ਤੇ ਕਿੱਦਾਂ ਜੁੱਤੀ ਲੈ ਕੇ ਫਿਰਨਾ। ਸਾਰੀ ਜ਼ਿੰਦਗੀ ਮੁੜ ਕੇ ਜੁੱਤੀ ਨਹੀਂ ਪਾਈ, ਅਤੇ ਨਾਮ ਬਣ ਗਿਆ ਹਜ਼ਰਤ ਬਿਸ਼ਰੇ ਹਾਫੀ ਰਹਿਮਤੁੱਲਾ ਅਲੈ, ਨੰਗੇ ਪਾਉਂ ਚੱਲਣੇ ਵਾਲੇ। ਹਾਫੀ ਦਾ ਮਾਨਾ ਨੰਗੇ ਪਾਉਂ ਚੱਲਣੇ ਵਾਲੇ। ਅਤੇ ਮਜਲਿਸ ਕੀ ਸੀ? ਸ਼ਰਾਬ ਦੀ, ਮੁਸੀਕੀ ਦੀ, ਮੁਜਰੇ ਦੀ, ਗਾਣੇ ਦੀ, ਨਾਚ ਦੀ। ਮਾਲਕ ਨੇ ਰੁੱਖ ਫੇਰਿਆ ਅਤੇ ਇੰਨਾ ਫੇਰ ਛੱਡਿਆ ਕਿ ਵੱਲ ਅਰਜ਼ ਫਰਸ਼ਨਾਹਾ ਫਨੇ ਮਲ ਮਾਹਿਦੂਨ। ਕੁਰਾਨ ਦੀ ਇੱਕ ਆਇਤ 'ਤੇ ਨਜ਼ਰ ਟਿਕ ਗਈ, ਦਿਲ 'ਚ ਉਤਰ ਗਈ, ਸਾਰੀ ਜ਼ਿੰਦਗੀ ਗਰਮੀ ਸਰਦੀ ਜੁੱਤੀਓ ਹੀ ਨਹੀਂ ਪਾਈ। ਅਤੇ ਅੱਜ ਔਲੀ ਆਏ ਉਮਤ ਦੇ ਵਿੱਚ ਉਹਨਾਂ ਦਾ ਨਾਮ ਹੈ ਬਿਸ਼ਰੇ ਹਾਫੀ ਰਹਿਮਤੁੱਲਾ ਅਲੈਹ। ਅਤੇ ਭਾਈ ਇਹ ਰੱਬ ਦੇ ਕੰਮ ਨੇ, ਜਾਂਦੇ ਨੂੰ ਖਿੱਚ ਲੈ ਆਪਣੇ ਵੱਲ ਨੂੰ ਉਹਦੀ ਮਰਜ਼ੀ, ਕਿਸੇ ਦੇ ਵਾਸਤੇ ਜ਼ਰੀਆ ਬਣਾ ਦੇ ਆਪ ਉਹਦੀ ਮਰਜ਼ੀ, ਲੇਕਿਨ ਇਹ ਉਹਦੀ ਮਰਜ਼ੀ ਆ, ਅਸੀਂ ਇਹਦੇ 'ਤੇ ਰਹਿਣਾ ਨਹੀਂ ਹੈਗਾ। ਅਸੀਂ ਕੀ ਕਰਨਾ ਆਇੰਦਾ ਜੁਮੇ ਵਾਖਦਾ ਵਾਲਾ।